ਅੰਮ੍ਰਿਤਸਰ ਵਿਖੇ ਜਥੇਦਾਰ ਭੁਪਿੰਦਰਪਾਲ ਸਿੰਘ ਖਾਲਸਾ USA ਦੇ ਨਿਵਾਸ ਸਥਾਨ ਤੇ ਅਕਾਲੀ ਦਲ ਟਕਸਾਲੀ ਦੇ ਆਗੂ ਸੁਖਦੇਵ ਸਿੰਘ ਢੀਂਡਸਾ ਤੇ ਸੇਵਾ ਸਿੰਘ ਸੇਖਵਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਕਿਹਾ ਗਿਆ ਕਿ ਸ਼੍ਰੋਮਣੀ ਕਮੇਟੀ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਲੈ ਕੇ ਇੱਕੋ ਜਿਹੇ ਹਾਲਾਤ ਬਣਾਉਣੇ ਚਾਹੁੰਦੇ ਹਾਂ ਤਾਂ ਜੋ ਰਾਜਨੀਤਿਕ ਅਤੇ ਧਾਰਮਿਕਤਾ ਨੂੰ ਅਲੱਗ ਅਲੱਗ ਰੱਖਿਆ ਜਾਵੇ। ਇਸ ਮੌਕੇ ਸੁਖਦੇਵ ਸਿੰਘ ਢੀਂਡਸਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਹੀ ਦਿਸ਼ਾ ਨਿਰਦੇਸ਼ਾਂ 'ਤੇ ਚਲਾਵਾਂਗੇ। ਉਹਨਾਂ ਕਿਹਾ ਕਿ ਅਕਾਲੀ ਦਲ ਅਤੇ ਸੁਖਬੀਰ ਬਾਦਲ ਨੇ ਗਲਤ ਨੀਤੀਆਂ 'ਤੇ ਚੱਲਦਿਆਂ ਪਾਰਟੀ ਦੀ ਜੋ ਹਾਲਤ ਖਰਾਬ ਕੀਤੀ ਹੈ, ਅਸੀਂ ਇਸ ਲਈ ਆਉਣ ਵਾਲੇ ਸਮੇਂ ਵਿੱਚ ਐਡਵੋਕੇਟ ਫੂਲਕਾ ਅਤੇ ਬੈਂਸ ਭਰਾਵਾਂ ਦੇ ਨਾਲ ਸ਼ਾਮਿਲ ਹੋਣ ਜਾ ਰਹੇ ਹਾਂ। ਇਸ ਤੋਂ ਇਲਾਵਾ ਚੰਗੀ ਛਵੀ ਵਾਲੇ ਹਰ ਸਿਆਸੀ ਪਾਰਟੀ ਦੇ ਲੋਕ ਆਉਣ ਵਾਲੇ ਸਮੇਂ ਵਿੱਚ ਸਾਡੇ ਨਾਲ ਜੁੜਨ ਨੂੰ ਤਿਆਰ ਨੇ। ਸ਼੍ਰੋਮਣੀ ਕਮੇਟੀ ਵਿੱਚ ਹੋਏ ਕਾਪਲੇ ਨੂੰ ਦੇਖਦਿਆਂ ਸ਼੍ਰੋਮਣੀ ਕਮੇਟੀ ਦਾ ਦਾਰੋਮਦਾਰ ਨਿਰੋਲ ਹੱਥਾਂ ਵਿੱਚ ਹੋਣਾ ਚਾਹੀਦਾ। ਬਾਦਲਾਂ ਦੀ ਰਾਜਾ ਸਾਂਸੀ ਹਲਕੇ ਵਿੱਚ ਕੀਤੀ ਰੈਲੀ ਦੇ ਸੰਬੰਧੀ ਉਹਨਾਂ ਕਿਹਾ ਕਿ ਅਸੀਂ ਪੰਥਕ ਲਹਿਰ ਚਲਾਈ ਹੈ। ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਵਿੱਚੋਂ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਉਹਨਾਂ ਦਾ ਅਸੀਂ ਸਵਾਗਤ ਕਰਾਂਗੇ। ਇਸ ਮੌਕੇ ਗੱਲਬਾਤ ਕਰਦਿਆਂ ਸੇਵਾ ਸਿੰਘ ਸੇਖਵਾਂ ਨੇ ਦੱਸਿਆ ਕਿ ਦਰਜਨਾਂ ਲੋਕ ਰੋਜ਼ਾਨਾ ਅਕਾਲੀ ਦਲ ਨੂੰ ਛੱਡ ਕੇ ਅਕਾਲੀ ਦਲ ਟਕਸਾਲੀ ਵਿੱਚ ਸ਼ਾਮਿਲ ਹੋ ਰਹੇ ਨੇ। ਬੁਨੀਆ ਅਜਨਾਲਾ ਨੇ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਰਤਨ ਸਿੰਘ ਅਜਨਾਲਾ ਉਹਨਾਂ ਦੇ ਪਿਤਾ ਅਜੇ ਵੀ ਸਾਡੀ ਅਕਾਲੀ ਦਲ ਟਕਸਾਲੀ ਦੇ ਨਾਲ ਨੇ। ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਬਾਰੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਪ੍ਰਧਾਨ ਲੌਂਗੋਵਾਲ ਨੂੰ ਬਚਾਉਣਾ ਚਾਹੁੰਦੇ ਨੇ ਕਿਉਂਕਿ ਜਦੋਂ ਨਵੀਂ ਕਮੇਟੀ ਬਣੇਗੀ ਉਸ ਸਮੇਂ ਸਾਰੇ ਕੀਤੇ ਕਾਬਲੇ ਜੱਗ ਜ਼ਾਹਿਰ ਹੋਣਗੇ। ਉਹ ਮੀਡੀਆ ਦੇ ਨਹੀਂ ਹਾਲੇ ਦੱਸੀ ਜਾਊਗੀ ਕਿਹਦੀ ਚੱਲਦੀ ਹੈ ਕਿਹਦੀ ਨਹੀਂ ਚੱਲਦੀ। ਸਾਡੀਆਂ ਗੱਲਾਂ ਬਾਤਾਂ ਇਹ ਰਾਜਨੀਤੀ 'ਚ ਚੱਲਦੀਆਂ ਰਹਿੰਦੀਆਂ ਨੇ। ਅਸੀਂ ਤਾਂ ਕਿਹਾ ਸਾਰਿਆਂ ਨੂੰ ਵੀ ਆਓ ਸ਼੍ਰੋਮਣੀ ਕਮੇਟੀ ਗੁਰੂ ਘਰ ਦੇ ਇਹਨੂੰ ਸੁਧਾਰਨ ਲਈ ਅਕਾਲ ਤਖ਼ਤ ਦੀ ਮਰਿਆਦਾ ਨੂੰ ਆਓ ਸਾਡੇ ਨਾਲ ਲੱਗੋ। ਸਿੱਧੂ ਦਾ ਕੀ ਭਵਿੱਖ ਹੈ? ਕਾਂਗਰਸ ਹੀ ਹੈ ਜੀ ਸਿੱਧੂ ਦਾ ਭਵਿੱਖ। ਹੁਣ ਮੈਂ ਥੋੜ੍ਹਾ ਤੁਸੀਂ ਦੱਸੋ, ਤੁਸੀਂ ਇੱਕ ਬੜੇ ਪੁਰਾਣੇ ਇੱਕ ਨਹੀਂ ਮੈਂ ਕਿਸੇ ਦੇ ਦਾਨਾ ਦੇ ਖੰਭ ਮੰਨੇ ਜਾਂਦੇ ਆ ਜੀ, ਸਮਝ ਲਓ ਮੈਂ ਇਹ ਥੋੜ੍ਹਾ ਬੜੇ ਬੜਿਆਂ ਦੀ ਤੁਸੀਂ ਸਿਆਸਤ ਬਣਾਤੀ ਹੈ। ਮੈਂ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਕਿੱਦਾਂ ਦੇਖਦੇ ਹੋ? ਸੁਣ ਲਓ ਵੀ ਮੈਂ ਦੂਜੇ ਦੀ ਸਿਆਸਤ ਬਾਰੇ ਕੀ ਕਹਿ ਸਕਦਾ? ਕੋਈ ਵੀ ਨਹੀਂ ਕਰਦਾ। ਤੁਸੀਂ ਵੀ ਕਿਸੇ ਦੀ ਤੁਹਾਡੀ ਬੜੀ ਤਾਰੀਫ ਕਰਦੇ ਨੇ ਨਾ? ਤਾਰੀਫ ਕਰਦੇ ਚੰਗੀ ਗੱਲ, ਮੈਂ ਵੀ ਉਹਦੀ ਤਾਰੀਫ ਕਰਦਾ। ਫਿਰ ਤੁਸੀਂ ਕੀ ਦੇਖਦੇ ਹੋ ਉਹਨਾਂ ਦਾ ਭਵਿੱਖ ਕੀ ਹੈ? ਮੈਨੂੰ ਕੀ ਪਤਾ ਉਹਦਾ ਭਵਿੱਖ, ਉਹਨੂੰ ਪਤਾ ਹੋ ਜਾਣਾ ਇਸ ਪਾਰਟੀ ਦੇ ਠੀਕ ਨੇ ਉਹ ਤੁਹਾਡੇ ਹਿਸਾਬ ਨਾਲ। ਦੇਖੋ ਮੈਂ ਇਹਦੇ ਬਾਰੇ ਕੁਝ ਕਿ ਐਡਹੌਕ ਸਿਸਟਮ ਚੱਲਦਾ ਕਿਤੇ, ਜਥੇਦਾਰ ਵੀ ਐਡਹੌਕ ਹੋ ਗਏ ਨੇ ਹੁਣ? ਉਹ ਚੱਲ ਰਿਹਾ ਹੁਣ ਸਾਰੀ ਦੁਨੀਆ ਸਾਹਮਣੇ, ਸਾਰੀ ਦੁਨੀਆ ਸਾਹਮਣੇ, ਇਹ ਕੋਈ ਨਵੀਂ ਗੱਲ ਥੋੜਾ। ਇਹ ਐਡਹੌਕ ਹੀ ਨੇ, ਉਹ ਉੱਥੇ ਵੀ ਐਡਹੌਕ ਨੇ, ਦਮਦਮਾ ਸਾਹਿਬ ਵੀ ਉੱਥੇ ਜਥੇਦਾਰ ਕਾਲ ਤੱਕ। ਤੁਸੀਂ ਹੋਰ ਕਿਹੜੇ ਕਿਹੜੇ ਲੋਕ ਤੁਸੀਂ ਦੱਸਿਆ ਕਿ ਕਿਹੜੇ ਕਿਹੜੇ ਲੋਕ ਤੁਹਾਨੂੰ ਜੁਆਇਨ ਕਰਨਾ ਚਾਹੁੰਦੇ ਹਨ ਉਹਦੇ ਸਮੇਂ ਦੇ ਵਿੱਚ? ਤੁਸੀਂ ਮੈਂ ਅੱਜ ਕਿਸੇ ਦਾ ਨਾਂ ਲਵਾਂ ਇਹ ਮੁਨਾਸਿਬ ਨਹੀਂ ਹੈ, ਲੇਕਿਨ ਤੁਸੀਂ ਮਹੀਨੇ ਡੇਢ ਮਹੀਨੇ ਦੇ ਅੰਦਰ ਦੇਖੋਗੇ ਕਿ ਕਿੱਡੀ ਵੱਡੀ ਲਾਈਨ ਲੱਗਣੀ। ਤੁਸੀਂ ਫਿਰ ਵੀ ਹੁਣ ਤੁਸੀਂ ਮੈਂ ਨਾਂ ਥੋੜ੍ਹਾ ਲੈ ਸਕਦਾ ਦੇ ਬੈਂਸ ਬਰਦਰ ਦੀ ਗੱਲ ਕੀਤੀ? ਨਹੀਂ, ਉਹਨਾਂ ਤਾਂ ਕਿਹਾ ਵੀ ਅਸੀਂ ਤੁਹਾਡੇ ਨਾਲ ਲਿਖਿਆ। ਦੇਖੋ ਜਿੱਥੋਂ ਤੱਕ ਤਾਂ ਸ਼੍ਰੋਮਣੀ ਕਮੇਟੀ ਦਾ ਸੰਬੰਧ ਹੈ, ਉਹ ਸਾਰੇ ਸਿੱਖਾਂ ਦੀ ਸਾਂਝੀ ਜਮਾਤ ਹੈ। ਉਹਦੇ 'ਚ ਅਸੀਂ ਸਾਰਿਆਂ ਨੂੰ ਕਿਹਾ, ਕਿਤੇ ਵੀ ਕੋਈ ਬੈਠਾ ਸਿੱਖ, ਕਿ ਆਓ ਭਾਈ ਸਾਡਾ ਸਾਥ ਦਿਓ। ਜਿੱਥੋਂ ਤੱਕ ਪੋਲੀਟੀਕਲ ਹੈ, ਉਦੋਂ ਸਾਡਾ ਕਿਸੇ ਪਾਰਟੀ ਨਾਲ ਸਾਡਾ ਇਸ ਤਰ੍ਹਾਂ ਕੋਈ ਸਮਝੌਤਾ ਨਹੀਂ ਹੋਇਆ। ਸਰ ਸਿਮਰਜੀਤ ਸਿੰਘ ਬੈਂਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550 ਸਾਲਾ ਪ੍ਰਕਾਸ਼ ਪੁਰਬ 'ਤੇ 61 ਲੱਖ ਲੀਟਰ ਕੈਰੋਸੀਨ ਤੇਲ ਆਇਆ ਅਤੇ ਰਾਜ ਸਰਕਾਰ ਨੂੰ ਵੇਚ ਗਈ ਹੈ,
ਇਹਦੇ 'ਤੇ ਕੀ ਕਹੋਗੇ? ਜੇ ਉਹਨਾਂ ਦੀ ਉਹਦੇ ਕੋਲ ਤੱਥ ਹੋਣਗੇ ਤਾਂ ਹੀ ਕਿਹਾ, ਪਰ ਬਿਲਕੁਲ ਠੀਕ ਹੈ, ਉਹ ਵੀ ਲੜ ਰਿਹਾ ਵਿਚਾਰਾ, ਉਹ ਬੜੀ ਦੇਰ ਤੋਂ ਹਰ ਸਰਕਾਰ ਦੇ ਖਿਲਾਫ਼ ਹੀ ਲੜ ਰਿਹਾ, ਅਤੇ ਜੋ ਸ਼੍ਰੋਮਣੀ ਕਮੇਟੀ 'ਚ ਹੋ ਰਿਹਾ ਉਹਦੇ ਖਿਲਾਫ਼ ਵੀ ਲੜ ਰਿਹਾ। ਪ੍ਰਗਟ ਸਿੰਘ ਨੇ ਚਿੱਠੀ ਲਿਖੀ ਹੈ ਜੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਠੀਕ ਨਹੀਂ ਹੈ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਠੀਕ ਹੈ, ਉਹਨੇ ਠੀਕ ਮੁੱਦੇ 'ਚ ਉਠਾਏ ਨੇ, ਕੋਈ ਕਾਰਵਾਈ ਹੋਈ ਵੀ ਨਹੀਂ, ਸਰਕਾਰ ਨੇ ਕੋਈ ਕਾਰਵਾਈ ਕੀਤੀ ਵੀ ਹੈ ਨਹੀਂ ਅੱਜ ਤੱਕ 3 ਸਾਲ ਦੇ ਸਮੇਂ ਵਿੱਚ। ਦੱਸੋ ਵੀ ਸਰਕਾਰ ਨੇ ਕੀ ਕੀਤਾ, ਕੀ ਕੋਈ ਖੁਸ਼ ਹੈ, ਕੋਈ ਤਬਕਾ ਖੁਸ਼ ਹੈ ਕਾਂਗਰਸ ਸਰਕਾਰ ਦੇ ਜਿਹੜੇ ਹੁਣ 3 ਸਾਲ 'ਚ? ਕੋਈ ਕਾਂਗਰਸੀ ਤੁਹਾਡੇ ਨਾਲ ਸੰਪਰਕ 'ਚ ਆਏ ਨੇ ਜੀ? ਕਿਉਂਕਿ ਕਾਂਗਰਸੀ ਵੀ ਕੈਪਟਨ ਅਮਰਿੰਦਰ ਸਿੰਘ ਕੋਲ ਕਾਫੀ ਅਨੋਇਡ ਨੇ। ਅਸੀਂ ਅੱਜ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ, ਸਾਰੀਆਂ ਪਾਰਟੀਆਂ 'ਚੋਂ ਸਾਡੇ ਨਾਲ ਬੰਦੇ ਜਿਹੜੇ ਚੰਗੀ ਸੋਚਦੇ ਨੇ ਆ ਰਹੇ ਨੇ। ਨਹੀਂ ਤਾਂ ਅਸੀਂ ਕਹਾਂਗੇ ਸੈਂਟਰ ਦੀ ਸਰਕਾਰ ਨੂੰ, ਸੈਂਟਰ 'ਤੇ ਜ਼ੋਰ ਪਾਵਾਂਗੇ, ਅਸੀਂ ਕਹਾਂਗੇ ਜਾ ਕੇ ਕਿ ਤੁਸੀਂ ਕਰਾਓ, ਇੰਨੀਆਂ ਡਿਊ ਪਿੰਜਾਂ ਨੇ ਪੂਰੀ ਹੋਣੀਆਂ ਚਾਹੀਦੀਆਂ, ਰਿਕੁਐਸਟ ਕਰਾਂਗੇ। ਨਵਜੋਤ ਸਿੰਘ ਸਿੱਧੂ ਦੀ ਤੁਸੀਂ ਪਹਿਲਾਂ ਵੀ ਤਾਰੀਫ ਕਰ ਚੁੱਕੇ ਹੋ, ਕੱਲ੍ਹ ਭਗਵੰਤ ਮਾਨ ਨੇ ਵੀ ਕਿਹਾ, ਮਤਲਬ ਇਸ਼ਾਰਾ ਕੀਤਾ ਕਿ ਜੇਕਰ ਉਹ ਆਮ ਆਦਮੀ ਪਾਰਟੀ 'ਚ ਆਉਣਾ ਚਾਹੁੰਦਾ ਤਾਂ ਤੁਸੀਂ ਚਾਹੋਗੇ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਵਜੋਤ ਸਿੰਘ ਸਿੱਧੂ ਦੇ ਨਾਲ ਕਿਸੇ ਤਰ੍ਹਾਂ ਦਾ ਹੁਣ ਤੱਕ ਸੰਪਰਕ ਕਰਨ ਦੀ ਕੋਈ ਕੋਸ਼ਿਸ਼ ਕੀਤੀ ਸੀ? ਨਹੀਂ, ਮੇਰਾ ਤਾਂ ਕੋਈ ਸੰਪਰਕ ਨਹੀਂ, ਟਕਸਾਲੀਆਂ ਦੇ ਬੈਠੇ ਨੇ ਸਿੱਖ ਪਾਸਾ, ਇਹਨਾਂ ਦਾ ਸ਼ਾਇਦ ਹੋਵੇ, ਇਹਨਾਂ ਨੂੰ ਪੁੱਛ ਲਓ। ਨਹੀਂ, ਸਾਡੀ ਪ੍ਰਾਇਓਰਟੀ ਪਹਿਲਾਂ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਜਿਹਦੇ 'ਚ ਇੰਨਾ ਵੱਡੇ ਘਪਲੇ ਹੋਏ ਨੇ, ਇਹਨੂੰ ਸਹੀ ਢੰਗ ਨਾਲ ਇਹਦੇ 'ਚ ਨਿਰੋਲ ਧਾਰਮਿਕ ਬੰਦੇ ਆਉਣ ਜਿਨ੍ਹਾਂ ਰਾਜਨੀਤੀ ਨਾਲ ਕੋਈ ਸੰਬੰਧ ਨਾ ਹੋਵੇ, ਉਹ ਆਉਣ ਤਾਂ ਇਹਦਾ ਸੁਧਾਰ ਹੋ ਸਕਦਾ। ਦੇਖੋ ਜਿਹੜਾ ਤੱਕ ਜਿੱਥੋਂ ਤੱਕ ਐਸ ਜੀ ਪੀ ਦਾ ਸੰਬੰਧ ਹੈ, ਉਦੋਂ ਜਿਵੇਂ ਮੈਂ ਬੋਲਦੇ ਨੇ ਦੱਸਿਆ ਕਿ ਉਹਦੇ 'ਚ 2-3 ਜਥੇਬੰਦੀਆਂ ਐਸੀਆਂ ਜਿਹੜੀਆਂ ਉਹ ਪੋਲੀਟੀਕਲ ਨਹੀਂ ਲੜਨਾ ਚਾਹੁੰਦੀਆਂ, ਅਸੈਂਬਲੀ ਨਹੀਂ ਲੜਨਾ ਚਾਹੁੰਦੀਆਂ, ਪਾਰਲੀਮੈਂਟ ਨਹੀਂ ਲੜਨਾ ਚਾਹੁੰਦੀਆਂ। ਉਹਨਾਂ 'ਚ ਰਵਿੰਦਰ ਸਿੰਘ ਹੁਣੀ ਦਾ 1920 ਅਕਾਲੀ ਦਲ ਹੈ, ਉਹਦੇ 'ਚ ਆਪਣਾ ਭਾਈ ਰਣਜੀਤ ਸਿੰਘ ਅਕਾਲ ਤਖ਼ਤ ਦੇ ਹੁੰਦੇ ਸੀ, ਉਹ ਵੀ ਹੈ, ਫੂਲਕਾ ਸਾਹਿਬ ਵੀ ਹੈ। ਉਹਨਾਂ ਨੇ ਕਿਹਾ ਵੀ ਅਸੀਂ ਕੋਈ ਪੋਲੀਟੀਕਲ ਨਹੀਂ ਲੜਾਈ ਲੜਨੀ, ਅਸੀਂ ਸਿਰਫ ਅਤੇ ਸਿਰਫ ਐਸ ਜੀ ਪੀ ਸੀ ਤੱਕ ਆ। ਫੂਲਕਾ ਸਾਹਿਬ ਤੁਹਾਡੇ ਨਾਲ ਆਉਣਗੇ ਜੇਕਰ ਐਸ ਜੀ ਪੀ ਸੀ ਤੱਕ ਤੁਹਾਡੇ ਨਾਲ ਨੇ? ਜ਼ਰੂਰ ਨਾਲ ਹੋਣਗੇ ਜੀ, ਜਦੋਂ ਅਕਾਲੀ ਦਲ, ਕਿਉਂਕਿ ਮਿਸ਼ਨ ਸਾਰਿਆਂ ਦਾ ਇੱਕੋ ਹੀ ਹੈ। ਅਕਾਲੀ ਦਲ ਨੇ ਜਦੋਂ ਰੈਲੀ ਕੀਤੀ ਪਿਛਲੇ ਦਿਨੀ ਰਾਜਾ ਸੰਸੀ ਦੇ ਵਿੱਚ, ਜਿੱਥੇ ਅਮਰਪਾਲ ਬੋਨੀ ਦੀ ਦੁਬਾਰਾ ਵਾਪਸੀ ਕੀਤੀ ਗਈ ਅਕਾਲੀ ਦਲ ਦੇ ਵਿੱਚ, ਤਾਂ ਬੋਨੀ ਨੇ ਇੱਕ ਗੱਲ ਕਹੀ ਕਿ ਜਿਹੜੇ ਅਕਾਲੀ ਲੀਡਰ ਪਾਰਟੀ ਤੋਂ ਵੱਖ ਹੋਏ ਨੇ ਉਹ ਉਹਨਾਂ ਲੋਕਾਂ ਨੂੰ ਸ਼ਾਮਿਲ ਕਰ ਰਹੇ ਨੇ ਜਿਹੜੇ ਕਿ ਕਾਂਗਰਸ ਦੇ ਨਾਲ ਜੁੜੇ ਨੇ, ਕਾਂਗਰਸ ਦੀ ਬੀ ਟੀਮ ਹੈ, ਭਾਵੇਂ ਉਹ ਸਰਨਾ ਸਾਹਿਬ ਪਰਮਜੀਤ ਸਰਨਾ ਨੇ ਜਾਂ ਮਨਜੀਤ ਜੀ ਕੇ, ਜਿਹੜੇ ਵੀ ਇਹਨਾਂ ਦਾ ਜ਼ਿਕਰ ਕੀਤਾ, ਕਿਉਂਕਿ ਜਦੋਂ ਤੁਸੀਂ ਸਥਾਪਨਾ ਦਿਵਸ ਮਨਾਇਆ ਤਾਂ ਇਕੱਠੇ ਸੀ ਤੁਸੀਂ ਇੱਕ, ਸਮਝ ਲਓ ਮੈਂ ਉਸ ਦਿਨ ਵੀ ਕਿਹਾ ਸੀ ਸ਼ਾਇਦ ਤੁਸੀਂ ਇੱਥੇ ਹੋਵੋਗੇ ਪ੍ਰੈਸ ਵਾਲੇ, ਕਿ ਸਾਡੇ 'ਤੇ ਬੜੇ ਇਲਜ਼ਾਮ ਲਾਉਣਗੇ, ਸਾਡੇ 'ਤੇ ਹੋਰ ਤਾਂ ਇਲਜ਼ਾਮ ਕੋਈ ਨਹੀਂ, ਕੋਈ ਕਹੂਗਾ ਕਾਂਗਰਸ ਨਾਲ ਮਿਲਿਆ ਜੀ, ਕੋਈ ਕਹੂਗਾ ਬੀਜੇਪੀ ਨਾਲ ਮਿਲਿਆ ਜੀ, ਕੋਈ ਕਹੂਗਾ ਕਿਸੇ ਨਾਲ ਮਿਲਿਆ। ਨੰਬਰ 2 ਮੈਂ ਤੁਹਾਡੇ ਸਾਹਮਣੇ ਕਹਿਣਾ ਅੱਜ ਵੀ ਕਿ ਸ਼੍ਰੋਮਣੀ ਕਮੇਟੀ ਤੱਕ ਸਾਡਾ ਸਾਰਿਆਂ ਨੂੰ ਸੱਦਾ ਹੈ ਕਿ ਕੋਈ ਕਿਸੇ ਪਾਰਟੀ 'ਚ ਹੈ ਜੋ ਹੈਗਾ ਸ਼੍ਰੋਮਣੀ ਕਮੇਟੀ ਸੁਧਾਰ ਲਿਆਉਣਾ ਚਾਹੁੰਦਾ, ਆਓ ਸਾਡੀ ਸਪੋਰਟ ਕਰੋ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਿਰਫ ਅਕਾਲੀ ਆ ਕੇ ਸਪੋਰਟ ਕਰਨ।
ਹਾਂਜੀ ਹਾਂ ਦੱਸੋ ਕੋਈ ਇਸ ਵਕਤ ਅਸੀਂ ਪੰਥਕ ਲਹਿਰ ਚਲਾਈ ਹੈ। ਉਸ ਲਹਿਰ 'ਚ ਅਸੀਂ ਸਾਰੇ ਇਕੱਠੇ ਹਾਂ। ਉਹ ਸ਼੍ਰੋਮਣੀ ਕਮੇਟੀ ਤੱਕ ਸੀਮਤ ਹੈ ਸਾਰਿਆਂ ਦੀ ਏਕਤਾ ਜਿਹੜੀ। ਉਸ ਤੋਂ ਬਾਅਦ ਅਸੀਂ ਬਾਕੀ ਜਿਹੜੇ ਰਹਿਣਗੇ ਉਹ ਉਹਦੇ ਹਿਸਾਬ ਨਾਲ ਅਸੀਂ ਰਾਜਨੀਤੀ 'ਚ। ਬਿਕਰਮ ਮਜੀਠੀਆ ਨੇ ਕਿਹਾ ਕਿ ਅਮਰਪਾਲ ਸਿੰਘ ਬੋਨੀ ਦੇ ਆਉਣ ਤੋਂ ਬਾਅਦ ਕਈ ਟਕਸਾਲੀ ਸਾਡੇ ਕੋਲ ਕਈ ਵੱਡੇ ਨੇਤਾ ਨੂੰ ਤਿਆਰ ਬੈਠੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਆ ਜੋ ਤੁਹਾਡਾ ਗਠਬੰਧਨ ਹੈ ਬਿਲਕੁਲ ਖਤਮ ਹੋ ਜਾਏਗਾ। ਬਿਕਰਮ ਮਜੀਠੀਆ ਦਾ ਬਿਆਨ ਜੀ, ਚਲੋ ਇਹ ਤਾਂ ਪਹਿਲਾਂ ਤਾਂ ਉਹਦੇ ਬਾਪ ਹੀ ਨਹੀਂ ਗਿਆ। ਉਹਦੇ ਬਾਪ ਨੇ ਕਿਹਾ ਵੀ ਭਾਈ ਮੈਂ ਨਹੀਂ, ਮੈਂ ਤੁਹਾਡੇ ਨਾਲ ਹਾਂ, ਉਹ ਬਾਕੀ ਨੂੰ ਤਾਂ ਚਲੋ ਛੱਡੋ। ਨੰਬਰ ਤੋਂ ਮੈਂ ਹੈਰਾਨ ਹਾਂ ਕਿ ਬੋਨੀ ਦੀ ਗੱਲ ਕਰੀ ਜਾਂਦੇ ਜਿਹੜੇ ਸਾਡੇ ਨਾਲ ਸੈਂਕੜੇ ਰੋਜ਼ ਲੜ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦਾ। ਕੱਲ੍ਹ ਪਰਸੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਐਡਾ ਵੱਡਾ ਇਕੱਠ ਕੀਤਾ ਵਧਨੀ ਕਲਾਂ, ਔਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕੀਤਾ, ਔਰ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਹੈ ਅਤੇ ਉਹਨੇ ਆ ਕੇ ਇਕੱਠ ਕੀਤਾ, ਉਹਨੇ ਸਾਰਾ ਇੰਨੇ ਬੰਦੇ, ਮੇਰੇ ਖਿਆਲ 2000 ਬੰਦਾ ਹੋਣਾ ਉਹਦਾ ਇਕੱਠ ਸੀ। ਅੱਜ ਮੀਟਿੰਗ ਰੱਖੀ ਸੀ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਜੀਠੀਆ ਅਤੇ ਹੋਰ ਉਹਨਾਂ ਦੇ ਸਮਰਥਕਾਂ ਵੱਲੋਂ ਵਿਧਾਨ ਸਭਾ ਦੇ ਬਾਹਰ ਧਰਨਾ ਲਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਬਿਜਲੀ ਦੇ ਰੇਟ ਜਿਹੜੇ ਵਧੇ ਨੇ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ, ਤੁਸੀਂ ਕੀ ਦੇਖਦੇ ਹੋ? ਉਹ ਤਾਂ ਕਾਂਗਰਸ, ਮੈਂ ਤਾਂ ਕਹਿ ਚੁੱਕਿਆ ਵੀ ਕਾਂਗਰਸ ਜ਼ਿੰਮੇਵਾਰ ਹੈ ਹੀ ਹੈ। ਪਰ ਰੇਟ ਤਾਂ ਅਕਾਲੀ ਦਲ ਵੇਲੇ ਵਧੇ ਸੀ, ਉਦੋਂ ਤੁਸੀਂ ਹਿੱਸਾ ਸੀ ਇਸੇ ਪਾਰਟੀ ਦਾ। ਨਹੀਂ ਨਹੀਂ, ਰੇਟ ਹੁਣ ਹੋਰ ਵਧੇ ਨੇ। ਦੇਖੋ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਹਰ ਸਿੱਖ ਇਨਸਾਫ ਚਾਹੁੰਦਾ। ਕਿਹੜੀ ਦਵਾ ਸਕਦਾ? ਹੁਣ 3 ਸਾਲ ਤਾਂ ਕੈਪਟਨ ਸਾਹਿਬ ਨੂੰ ਹੋ ਗਿਆ, ਇਹਨੂੰ ਹੁਣ ਤੱਕ ਤਾਂ ਇਨਸਾਫ ਉਹਨਾਂ ਨੇ ਦਵਾਇਆ ਨਹੀਂ। ਅਸੀਂ ਕਹਿੰਦੇ ਕਿਤੇ ਵੀ ਦਬਾਓ ਤਾਂ ਸਹੀ, ਇਨਸਾਫ ਤਾਂ ਦਿਓ। ਪਰ ਕਾਰਨ ਕੀ ਹੈ, ਹਰ ਵਾਰ ਜਦੋਂ ਬਹਿਬਲ ਕਲਾਂ ਦੀ ਗੱਲ ਆਉਂਦੀ ਹੈ ਤਾਂ ਹਰ ਵੇਲੇ ਕੋਈ ਪੇਚ ਵੱਖਰਾ ਹੋ ਜਾਂਦਾ, ਕਦੀ ਉਹ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ, ਕਦੀ ਅਕਾਲੀ ਦਲ ਵਿੱਚ ਆ ਜਾਂਦਾ, ਕਦੀ ਇਨਵੈਸਟੀਗੇਸ਼ਨ ਬਦਲੀ ਜਾਂਦੀ ਹੈ, ਇਹ ਕਾਰਨ ਕੀ ਹੈ? ਇਹੀ ਤਾਂ ਸਾਡੀ ਸਮਝ ਨਹੀਂ ਆ ਰਿਹਾ। ਇਹੀ ਤਾਂ ਸਾਡੀ ਜਦੋਂ ਚਾਹੀਦਾ ਕਿ ਬਹਿਬਲ ਕਲਾਂ ਦਾ ਜਿੰਨਾ ਚਿਰ ਕੋਈ ਮਸਲ ਉਹਦਾ ਕਰਨ ਵਾਲਿਆਂ ਨੂੰ ਫੜਿਆ ਨਹੀਂ ਜਾਂਦਾ, ਉੰਨੀ ਦੇਰ ਕਦੇ ਸਿੱਖਾਂ ਦਾ ਮਨ ਸ਼ਾਂਤ ਨਹੀਂ ਹੋ ਸਕਦਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਹੁਣ ਤਾਂ ਉਦੋਂ ਹੋ ਸਕਦਾ ਜਦੋਂ ਸਾਰਾ ਕੁਝ ਜੋ ਅਸੀਂ ਲੈ ਕੇ ਚੱਲੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਉਹੀ ਬਹਾਲੀ ਹੋਵੇ, SGPC ਦੀ ਇਲੈਕਸ਼ਨ ਹੋ ਕੇ ਪੂਰਨ ਢੰਗ ਨਾਲ ਔਰ ਸਹੀ ਮਿਹਨਤ 'ਚ ਉਹਦੀ ਇਲੈਕਸ਼ਨ ਹੋ ਜਾਏ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਡੈਮੋਕਰੇਟਿਕ ਢੰਗ ਨਾਲ ਪ੍ਰਧਾਨ ਚੁਣਿਆ ਜਾਏ, ਫਿਰ ਹੋ ਸਕਦਾ, ਉੱਨੀ ਦੇਰ ਨਹੀਂ ਕੋਈ ਹੋ ਸਕਦਾ। ਕਾਰਨ ਕੀ, ਬਾਦਲ ਸਾਹਿਬ ਨੂੰ ਸਰਕਾਰ ਜ਼ਿਆਦਾ ਪਿਆਰੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ? ਇਹ ਤਾਂ ਉਹਨੂੰ ਪੁੱਛ ਲਿਓ, ਨਹੀਂ ਫਿਰ ਤੁਹਾਨੂੰ ਕੀ? ਉਹਨਾਂ ਨੂੰ ਤਾਂ ਸ਼੍ਰੋਮਣੀ ਕਮੇਟੀ, ਕਿਉਂਕਿ ਉਹਨਾਂ ਨੇ ਬੋਲਦਿਆਂ ਸੰਗਰੂਰ ਕਿਹਾ ਸੀ ਕਿ ਸਰਕਾਰ ਬਣੇ ਨਾ ਬਣੇ ਸ਼੍ਰੋਮਣੀ ਕਮੇਟੀ ਨਹੀਂ ਅਸੀਂ ਜਾਣ ਦੇਣੀ। ਕਾਰਨ ਕੀ ਹੈ? ਕਾਰਨ ਹੁਣ ਥੋੜ੍ਹੇ ਸਾਹਮਣੇ ਹੀ ਹੈ, ਜੋ ਲੁੱਟ ਮਾਰ ਹੋ ਰਹੀ ਹੈ ਉਹ ਤਾਂ ਵੀ ਉਹ ਤਾਂ ਪੱਕੀ ਰਹਿ ਜੂ, ਸਰਕਾਰ ਤਾਂ ਆਉਣੀ ਜਾਣੀ ਹੈ। ਬਾਕੀ ਅਕਾਲੀ ਲੀਡਰ ਤੁਹਾਡੇ ਖਿਲਾਫ ਬਹੁਤ ਘੱਟ ਬੋਲਦੇ ਆ, ਭਾਈ ਲੰਬੋਵਾਲ ਹੋਰੀ ਬਹੁਤ ਜ਼ਿਆਦਾ ਬੋਲਦੇ ਆ ਤੁਹਾਡੇ ਖਿਲਾਫ, ਕੀ ਸੰਗਰੂਰ ਹਲਕਾ ਕਰਕੇ? ਅਸੀਂ ਲੰਬੋਵਾਲ ਨੂੰ ਬਚਾਉਣਾ ਚਾਹੁੰਦੇ ਹਾਂ, ਜੋ ਹੇਰਾ ਫੇਰੀਆਂ ਹੁੰਦੀਆਂ ਨੇ ਦਸਤਖਤ ਉਹਦੇ ਨੇ ਜਾਂ ਐਗਜੈਕਟਿਵ ਕਮੇਟੀ ਦੇ ਨੇ।
ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ ਵੀ ਤੂੰ ਬਚ ਜਾ ਅਤੇ ਜਦੋਂ ਕੱਲ੍ਹ ਨੂੰ ਨਵੀਂ ਕਮੇਟੀ ਬਣੂਗੀ, ਇਨਕੁਆਇਰੀਆਂ ਹੋਣਗੀਆਂ, ਫਸੇਗਾ ਤੂੰ, ਕਿਉਂਕਿ ਦਸਤਖਤ ਤੇਰੇ ਨੇ ਪਾਲ ਸਿੰਘ ਦਸਟਿਵ ਨੇ ਕੀਤਾ ਹੋਇਆ। ਪਰ ਉਹ ਕਹਿੰਦੇ ਜੀ ਹਾਲੇ ਤੱਕ ਕੋਈ ਕਪੜਾ ਬਾਹਰ ਹੀ ਨਹੀਂ ਆਇਆ, ਤੇ ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਨਹੀਂ, ਬਾਹਰ ਉਹਨਾਂ ਦੇ ਹੁੰਦੇ ਬਾਹਰ ਕਿੱਥੋਂ ਆਊ? ਨਵੀਂ ਕਮੇਟੀ ਲਿਆਊਗੀ ਬਾਹਰ, ਤਾਂ ਨਵੀਂ ਕਮੇਟੀ ਬਣੂਗੀ, ਉਹ ਬਾਹਰ ਲਿਆਊਗੀ। ਹੁਣ ਉਹ ਆਪ ਥੋੜਾ ਲਿਆਉਣਗੇ ਬਾਹਰ। ਕੀ ਜੇਕਰ ਤੁਹਾਡਾ ਜਿਹੜਾ ਗੱਠਜੋੜ ਹੈ ਜਾਂ ਜੋ ਵੀ ਲਹਿਰ ਜਿਹੜੀ ਤੁਸੀਂ ਚਲਾਓਗੇ, ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਸੀਂ ਜਿੱਤਦੇ ਹੋ, ਤੇ ਕੀ ਤੁਸੀਂ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਕੀਤੇ ਗਏ ਘਪਲਿਆਂ ਦੀ ਜਾਂਚ ਕਰਕੇ ਕਾਰਵਾਈ ਕਰੋਗੇ? ਅਸੀਂ ਸਾਰੇ ਸਭ ਤੋਂ ਪਹਿਲਾਂ ਕੰਮ ਇਹ ਹੋਏਗਾ ਉਸ ਕਮੇਟੀ ਦਾ, ਅਸੀਂ ਤਾਂ ਮੈਂਬਰ ਨਹੀਂ ਹੋਣੇ, ਅਸੀਂ ਮੈਂਬਰ ਉਹੋ ਜਿਹੇ ਲਿਆਵਾਂਗੇ ਜਿਹੜੇ ਇਨਸਾਫ ਪਸੰਦ ਹੋਣਗੇ, ਗੁਰੂ ਨਾਲ ਗੁਰੂ ਅੱਗੇ ਸਿਰ ਝੁਕਾਉਣਗੇ, ਔਰ ਉਹ ਜਿੰਨੇ ਵੀ ਕੋਈ ਕਪਲੇ ਹੋਣਗੇ ਉਹਨਾਂ ਦੀ ਸਾਰੀਆਂ ਇਨਕੁਆਇਰੀ ਕਰਨਗੇ। ਸਰਦਾਰ ਹਰਚਰਨ ਸਿੰਘ ਵੱਲੋਂ, ਹਰਚਰਨ ਸਿੰਘ ਵੱਲੋਂ ਵੀ ਇੱਕ ਬੁੱਕ ਜਾਰੀ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਕਪਲੇ ਹੋਏ ਨੇ, ਉਹਦੀ ਵੀ ਕੋਈ ਜਾਂਚ ਨਹੀਂ ਕੀਤੀ ਜਾ ਰਹੀ, ਨਾ ਕੈਪਟਨ ਸਰਕਾਰ ਕਰਾ ਰਹੀ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਰਾ ਰਹੇ ਨੇ, ਤੁਸੀਂ ਕੀ ਕਹੋਗੇ? ਨਹੀਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਰਾਉਣਾ ਚਾਹੀਦਾ, ਪਰ ਸ਼੍ਰੋਮਣੀ ਕਮੇਟੀ ਪ੍ਰਧਾਨ ਤਾਂ ਆਪ ਫਸੂਗਾ ਸਾਰਾ। ਨਹੀਂ, ਪਰ ਉਹ ਵੀ ਪੁਲਿਸ ਵੀ ਤਾਂ ਕਰਾ ਸਕਦੀ ਨਾ, ਕਿਉਂਕਿ ਸਰਕਾਰ ਵੀ ਤਾਂ ਕਰ ਸਕਦੀ। ਉਹ ਯਾਰ, ਉਹ ਤਾਂ ਅੰਗੂਠਾ ਛਾਪ ਸ਼ੁਰੂ ਹੋਏ ਸੀ, ਢਾਲਿਆ ਜੀ। ਉਹ ਗੱਲ ਇਹ ਆ, ਪੋਲੀਟੀਕਲ ਪਾਰਟੀਆਂ 'ਚ ਬੰਦੇ ਆਉਂਦੇ ਵੀ ਆ ਅਤੇ ਬੰਦੇ ਜਾਂਦੇ ਵੀ ਆ, ਇਹ ਇੱਕ ਕੁਦਰਤੀ ਪ੍ਰੋਸੈਸ ਹੈਗਾ ਆ। ਹੁਣ ਤੁਸੀਂ ਵੇਖੋ, ਜਿਵੇਂ ਢੀਂਡਸਾ ਸਾਹਿਬ ਨੇ ਮੇਰੇ ਤੋਂ ਪਹਿਲਾਂ ਕਿਹਾ ਆ ਕਿ ਅਕਾਲੀ ਦਲ 'ਚੋਂ ਰੋਜ਼ ਬਹੁਤ ਸਾਰੇ ਲੋਕ ਜਿਹੜੇ ਆ ਅਕਾਲੀ ਦਲ ਛੱਡ ਕੇ ਇਸ ਕਾਫਲੇ 'ਚ ਸ਼ਾਮਲ ਹੋ ਰਹੇ ਆ। ਅੱਜ ਆ ਵੇਖੋ, ਤੁਹਾਡੇ ਸਾਹਮਣੇ ਲਾਗੇ ਆ ਭੁੱਲਰ ਸਾਹਿਬ ਬੈਠੇ ਆ, ਇਹਨਾਂ ਦੇ ਫਾਦਰ ਮੇਰੇ ਨਾਲ MLA ਵੀ ਰਹੇ ਆ, ਵਜ਼ੀਰ ਵੀ ਰਹੇ ਆ, ਠੀਕ ਆ। ਇਸੇ ਤਰ੍ਹਾਂ ਰੋਜ਼ ਦੇ ਰੋਜ਼ ਆ ਜਿਹੜਾ ਬਦਨੀ ਕਲਾਂ ਵਾਲੀ ਗੱਲ ਦੱਸੀ ਆ, ਉਹਦੇ ਤੋਂ ਪਹਿਲਾਂ ਜਲੰਧਰ ਸਾਡੀ ਮੀਟਿੰਗ ਹੋਈ ਹੈ, ਜਹਿਦਰ ਜਗਦੇਵ ਸਿੰਘ ਤਲਵੰਡੀ ਦੀ ਬੇਟੀ ਜਿਹੜੀ ਇਸਤਰੀ ਅਕਾਲੀ ਦਲ ਦੀ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦੀ, ਉਹ ਸਾਡੇ 'ਚ ਸ਼ਾਮਲ ਹੋਏ। ਦੋ ਜ਼ਿਲ੍ਹੇ ਦੇ ਪ੍ਰਧਾਨ ਰਹੇ ਆਪਣੇ ਡਾਕਟਰ ਇੰਦਰਜੀਤ ਸਿੰਘ, ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਜਿਸਟਰਾਰ ਰਹੇ ਨੇ, ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ 15 ਸਾਲ ਰਹੇ ਆ, ਸਰਦਾਰ ਚਰਨਜੀਤ ਸਿੰਘ ਚੰਨੀ 20 ਸਾਲ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਹੇ ਆ। ਉਹਦੇ ਤੋਂ ਇਲਾਵਾ ਹੋਰ ਕਿੰਨੀਆਂ ਸ਼ਖਸੀਅਤਾਂ ਉੱਥੇ ਜਿਹੜੀਆਂ ਉਹ ਅਕਾਲੀ ਦਲ ਨੂੰ ਛੱਡ ਕੇ ਸਾਡੇ ਕਾਫਲੇ 'ਚ ਆਏ ਆ। ਅਕਾਲੀ ਦਲ ਇੱਕ ਮਾਈਲਸਟੋਨ ਲੈ ਕੇ ਚੱਲਦੇ ਆ ਸਾਡੇ ਵਾਸਤੇ, ਉਹੀ 36 ਸਾਲ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਧਾਨ ਆਏ ਆ। ਦੱਸੋ, ਮਤਲਬ ਇੱਕ ਆਦਮੀ ਚਲਾ ਗਿਆ, ਉਹਦੇ ਬਾਰੇ ਪੁੱਛੀ ਜਾਂਦੇ ਉਹ ਕਿੰਨੇ ਦਰਜਣਾ ਲੋਕ ਆ ਜਿਹੜੇ ਰੋਜ਼ ਸਾਡੇ ਸ਼ਾਮਲ ਹੋ ਰਹੇ ਆ। ਬੋਲੀ ਬੋਲੀ ਉਹ ਨਹੀਂ ਹੈ, ਵੱਧ ਨਹੀਂ ਕਰਵਾਨੀ। ਅੱਛਾ, ਦੂਜੀ ਗੱਲ ਤੁਸੀਂ ਬੋਨੀ ਦੀ ਗੱਲ ਕਰਦੇ ਹੋ, ਬੋਨੀ ਦਾ ਡੈਡੀ ਸਾਡੇ ਨਾਲ ਆ, ਉਹਨੇ ਕਲੀਅਰ ਕਰ ਦਿੱਤਾ ਵੀ ਮੈਂ ਅਕਾਲੀ ਦਲ ਟਕਸਾਲੀ ਵਾਲਿਆਂ ਦੇ ਨਾਲ ਆ, ਮੈਂ ਅਕਾਲੀ ਦਲ ਜੁਆਇਨ ਨਹੀਂ ਕੀਤਾ। ਮੇਰੇ ਅੱਜ ਵੀ ਸੁਖਬੀਰ ਦੇ ਨਾਲ ਉਸੇ ਤਰ੍ਹਾਂ ਸਿਧਾਂਤਕ ਮਤਭੇਦ ਨੇ। ਅਤੇ ਫਿਰ ਤੁਸੀਂ ਇਹ ਸਮਝੋ ਕਿ ਜੇ ਅਜਨਾਲਾ ਸਾਹਿਬ ਡਾਕਟਰ ਰਤਨ ਸਿੰਘ ਹੋਣੀ ਸਾਡੇ ਨਾਲ ਨੇ ਤਾਂ ਵੱਡੀ ਸ਼ਖਸੀਅਤ ਨੇ, ਇੱਕ ਬੰਦੇ ਦੇ ਜਾਣ ਨਾਲ ਪਾਰਟੀਆਂ ਨੂੰ ਕੋਈ ਫਰਕ ਨਹੀਂ। ਡਾਕਟਰ ਰਤਨ ਅਜਨਾਲਾ, ਆਵਾਜ਼ ਕੰਮ ਟੀਵੀ ਲਈ ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ।